दोस्तों, स्वागत है मेरे यूट्यूब चैनल AK जॉब्स अड्डा दे विच। तो दोस्तों आप आ चुके हैं PSSSB ਦੀ ऑफिशियल ਸਾਈਟ ਤੇ। ਦੋਸਤੋ ਅੱਜ ਦੋ ਹੋਰ ਨਵੇਂ ਨੋਟੀਫਿਕੇਸ਼ਨ 16 ਤਰੀਕ ਨੂੰ ਦੋ ਨਵੇਂ ਨੋਟੀਫਿਕੇਸ਼ਨ ਆ ਚੁੱਕੇ ਹਨ, ਜਿਸ ਦੇ ਬਾਰੇ ਅੱਜ ਦੇ ਵੀਡੀਓ 'ਚ ਗੱਲ ਕਰਾਂਗੇ। ਦੋਸਤੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਕਰਦਾ ਮੇਰੇ ਦੋਸਤਾਂ ਨੂੰ, ਜੋ ਦੋਸਤ ਮੇਰੇ YouTube ਚੈਨਲ ਤੇ ਨਵੇਂ ਹਨ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਦੀ ਆਪਸ਼ਨ ਨੂੰ ਪ੍ਰੈਸ ਕਰਕੇ ਉਹਦੇ 'ਚ ਆਲ ਦੇ ਆਪਸ਼ਨ ਨੂੰ ਸਿਲੈਕਟ ਕਰ ਲੈਣਾ, ਤਾਂ ਜੋ ਆਉਣ ਵਾਲੇ ਸਾਰੇ ਹੀ ਨਵੇਂ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਤਾਂ ਦੋਸਤੋ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਦੱਸਦਾ, ਇਸ ਤੋਂ ਪਹਿਲਾਂ ਮੈਂ ਦੋ ਹੋਰ ਵੀਡੀਓ ਅਪਲੋਡ ਕਰ ਚੁੱਕਿਆ ਹਾਂ ਅੱਜ ਹੀ ਇਸ ਆਪਣੇ YouTube ਚੈਨਲ ਤੇ, ਜੋ ਕਿ ਇੱਕ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਨਵੀਆਂ ਪੋਸਟਾਂ ਆਈਆਂ ਹਨ ਉਹਦੇ ਰਿਗਾਰਡਿੰਗ ਹੈ, ਅਤੇ ਦੂਸਰਾ ਜੋ ਤਰਨਤਾਰਨ ਵਿੱਚ ਕਲਰਕ ਦੀ ਪੋਸਟ ਸੀਗੀ ਸੈਸ਼ਨ ਕੋਰਟ ਦੇ ਅੰਦਰ, ਉਸ ਦੇ ਰੋਲ ਨੰਬਰ ਆ ਚੁੱਕੇ ਹਨ ਅਤੇ ਐਗਜ਼ਾਮੀਨੇਸ਼ਨ ਵੈਨਿਊ ਅਤੇ ਡੇਟ ਦੀ ਡਿਟੇਲ ਹੈ। ਉਹ ਵੀਡੀਓ ਤੁਸੀਂ ਇਸ ਵੀਡੀਓ ਤੋਂ ਬਾਅਦ ਜਾ ਕੇ ਮੇਰੇ YouTube ਚੈਨਲ ਤੇ ਦੇਖ ਸਕਦੇ ਹੋ। ਤਾਂ ਦੋਸਤੋ ਬਿਨਾਂ ਦੇਰੀ ਦੇ ਅੱਜ ਦਾ ਵੀਡੀਓ ਸ਼ੁਰੂ ਕਰਦੇ ਹਾਂ। ਲਓ ਜੀ ਦੋਸਤੋ, ਨਵਾਂ ਨੋਟੀਫਿਕੇਸ਼ਨ ਜੋ ਹੈ ਸਭ ਤੋਂ ਉੱਪਰ ਦੀ ਗੱਲ ਬਾਅਦ 'ਚ ਕਰਦੇ ਹਾਂ, ਸੈਕਿੰਡ ਨੋਟੀਫਿਕੇਸ਼ਨ ਦੀ ਗੱਲ ਕਰਦੇ ਹਾਂ ਕਿਉਂਕਿ ਇਹ ਪਹਿਲਾਂ ਆਇਆ ਹੈ। ਲਓ ਜੀ ਦੋਸਤੋ 16/12/2021 ਨੂੰ ਜੋ ਨੋਟੀਫਿਕੇਸ਼ਨ ਆਇਆ, ਪਬਲਿਕ ਨੋਟਿਸ ਰਿਗਾਰਡਿੰਗ ਸ਼ਡਿਊਲ ਆਫ ਡਰਾਇੰਗ ਸਕਿੱਲਸ ਟੈਸਟ AutoCAD ਔਨ 18-19 ਦਸੰਬਰ 2021 ਸੈਟਰਡੇ ਸੰਡੇ ਫॉर द पोस्ट ऑफ जूनियर ड्राफ्टमैन सिविल मैकेनिकल एंड आर्कीटैक्चर एडवर्टाइजमेंट नंबर 12/2021। ਤਾਂ ਦੋਸਤੋ ਜੋ 16 ਦਸੰਬਰ ਨੂੰ ਨੋਟੀਫਿਕੇਸ਼ਨ ਆਇਆ ਹੈ, 18 ਅਤੇ 19 ਨੂੰ ਜੋ ਕਿ ਹੈ ਡਰਾਫਟਮੈਨ ਡਰਾਇੰਗ ਸਕਿੱਲ ਦਾ ਕਿ AutoCAD ਦਾ ਜੋ ਪੇਪਰ ਹੋਣ ਜਾ ਰਿਹਾ ਹੈ 18 ਅਤੇ 19 ਤਰੀਕ ਨੂੰ, ਉਸ ਦੇ ਬਾਰੇ ਨੋਟੀਫਿਕੇਸ਼ਨ ਹੈ। ਦੋਸਤੋ ਜਲਦੀ ਨੋਟੀਫਿਕੇਸ਼ਨ ਨੂੰ ਓਪਨ ਕਰਦੇ ਹਾਂ ਅਤੇ ਦੇਖਦੇ ਹਾਂ ਇਸ ਦੇ ਵਿੱਚ ਕੀ ਹੈ। ਲਓ ਜੀ ਦੋਸਤੋ ਮੈਂ ਕਲਿੱਕ ਕਰ ਦਿੱਤਾ ਹੈ, ਜਲਦੀ ਆਪਣੇ ਕੋਲ ਜੋ ਹੈ ਨੋਟੀਫਿਕੇਸ਼ਨ ਓਪਨ ਹੋ ਜਾਏਗਾ। ਲਓ ਜੀ ਦੋਸਤੋ ਨੋਟੀਫਿਕੇਸ਼ਨ ਜੋ ਆਪਣੇ ਕੋਲ ਓਪਨ ਹੋ ਚੁੱਕਿਆ ਹੈ, ਅਤੇ ਤੁਹਾਡੇ ਸਾਹਮਣੇ ਪੜ੍ਹ ਕੇ ਦਿਖਾ ਰਹੇ ਇਹਦੇ 'ਚ ਕੀ ਡਿਟੇਲ ਹੈ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵਨ ਭਵਨ ਸੈਕਟਰ 68 SAS ਨਗਰ ਮੋਹਾਲੀ ਜਨਤਕ ਸੂਚਨਾ ਇਸ਼ਤਿਹਾਰ ਨੰਬਰ 12/2021 ਰਾਹੀਂ ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ ਵਿੱਚ ਜੂਨੀਅਰ ਡਰਾਫਟਮੈਨ ਸਿਵਲ ਮਕੈਨੀਕਲ ਅਤੇ ਆਰਕੀਟੈਕਚਰ ਦੀਆਂ 659 ਅਸਾਮੀਆਂ ਨੂੰ ਸਿੱਧੀ ਭਰਤੀ ਰਾਹੀਂ ਭਰਨ ਸੰਬੰਧੀ ਯੋਗ ਉਮੀਦਵਾਰਾਂ ਤੋਂ ਵੈਬਸਾਈਟ ਦੀ ਬੋਰਡ ਦੀ ਵੈਬਸਾਈਟ https://SSB.punjab.gov.in 'ਤੇ ਆਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਗਈ ਸੀ। ਇਹਨਾਂ ਅਸਾਮੀਆਂ ਦੀ ਭਰਤੀ ਲਈ ਡਰਾਇੰਗ ਸਕਿੱਲ ਟੈਸਟ AutoCAD ਮਿਤੀ 18-19 ਦਸੰਬਰ 2021 ਦਿਨ ਸ਼ਨੀਵਾਰ ਅਤੇ ਐਤਵਾਰ ਨੂੰ ਹੋਣ ਸੰਬੰਧੀ ਮਿਤੀ 3/12/2021 ਨੂੰ ਜਨਤਕ ਸੂਚਨਾ ਬੋਰਡ ਦੀ ਵੈਬਸਾਈਟ 'ਤੇ ਅਪਲੋਡ ਕੀਤਾ ਗਿਆ ਸੀ। ਇਸ ਸਕਿੱਲ ਟੈਸਟ ਲਈ ਪ੍ਰੀਖਿਆ ਕੇਂਦਰ NITTR ਸੈਕਟਰ 26 ਚੰਡੀਗੜ੍ਹ ਵਿਖੇ ਹੇਠ ਦਰਸਾਏ ਸ਼ਡਿਊਲ ਅਨੁਸਾਰ ਉਮੀਦਵਾਰਾਂ ਨੂੰ ਡਰਾਇੰਗ ਸਕਿੱਲ ਟੈਸਟ AutoCAD ਲਈ ਬੁਲਾਇਆ ਜਾਂਦਾ ਹੈ। ਤਾਂ ਦੋਸਤੋ 26 ਸੈਕਟਰ ਦੇ ਜੋ ਚੰਡੀਗੜ੍ਹ ਇਹਦੇ 'ਚ ਜੋ NITTR ਸੈਕਟਰ 26 ਦੇ ਵਿੱਚ ਤੁਹਾਨੂੰ ਬੁਲਾਇਆ ਗਿਆ ਹੈ। ਲਓ ਜੀ ਡਿਟੇਲ 'ਚ ਗੱਲ ਕਰਦੇ ਹਾਂ। ਜੂਨੀਅਰ ਡਰਾਫਟਮੈਨ ਮਕੈਨੀਕਲ ਜੋ ਹਨ ਉਹਨਾਂ ਦੇ ਲਈ ਜੋ ਹੈ ਡਿਟੇਲ ਵਾਈਜ਼। ਲਓ ਜੀ ਦੋਸਤੋ ਜਨਰਲ ਕੈਟਾਗਰੀ ਦੇ 101 ਨੰਬਰ ਕੋਡ ਵਾਲੇ ਕੈਂਡੀਡੇਟਸ ਮੇਲ ਐਂਡ ਫੀਮੇਲ 56.25 ਅੰਕ ਅਤੇ ਇਸ ਤੋਂ ਵੱਧ ਅੰਕ ਵਾਲੇ, ਉਸ ਤੋਂ ਇਲਾਵਾ 49.50 ਅੰਕ ਜਾਂ ਇਸ ਤੋਂ ਵੱਧ ਅੰਕ ਵਾਲੇ ਫੀਮੇਲ ਕੈਂਡੀਡੇਟਸ ਉਹ ਹਨ 18/12/2021 ਨੂੰ ਸਵੇਰ 10 ਤੋਂ 11 ਵਜੇ ਤੱਕ ਜੋ ਉਹਨਾਂ ਦਾ ਟੈਸਟ ਲਿਆ ਜਾਏਗਾ। ਦੋਸਤੋ ਵੈਨਿਊ 'ਤੇ ਟਾਈਮ ਸਿਰ ਪਹੁੰਚ ਜਾਣਾ ਹੈ। ਨੈਕਸਟ ਗੱਲ ਕਰਦੇ ਹਾਂ SC MB ਜੋ ਕੈਂਡੀਡੇਟਸ ਹਨ ਉਹਨਾਂ ਦੀ। ਸੈਕਿੰਡ ਨੰਬਰ ਜੋ ਲਿਸਟ ਹੈ SC MB 102 ਨੰਬਰ ਕੈਟਾਗਰੀ ਕੋਡ ਮੇਲ ਕੈਂਡੀਡੇਟਸ 50.75 ਅੰਕ ਅਤੇ ਇਸ ਤੋਂ ਵੱਧ ਅੰਕ ਵਾਲੇ ਮੇਲ ਕੈਂਡੀਡੇਟਸ, ਅਤੇ ਉਸ ਦੇ ਨਾਲ ਹੀ SC RO 103 ਨੰਬਰ ਕੋਡ ਵਾਲੇ ਮੇਲ ਕੈਂਡੀਡੇਟਸ 62.25 ਅੰਕ ਅਤੇ ਇਸ ਤੋਂ ਵੱਧ ਅੰਕ ਵਾਲੇ ਕੈਂਡੀਡੇਟਸ ਜੋ ਹਨ ਉਹਨਾਂ ਲਈ ਵੀ ਟਾਈਮਿੰਗ ਸੇਮ ਹੈ, ਡੇਟ ਵੀ ਸੇਮ ਹੈ ਦੋਸਤੋ 18/12/2021 ਸਵੇਰ 10 ਤੋਂ 11 ਵਜੇ ਤੱਕ ਜੋ ਇਹਨਾਂ ਦਾ ਟੈਸਟ ਲਿਆ ਜਾਏਗਾ ਅਤੇ ਵੈਨਿਊ ਦੇ ਟਾਈਮ ਸਿਰ ਪਹੁੰਚ ਜਾਣਾ ਹੈ। ਨੈਕਸਟ ਗੱਲ ਕਰਦੇ ਹਾਂ BC ਕੈਟਾਗਰੀ ਅਤੇ 104 ਕੈਟਾਗਰੀ ਕੋਡ ਵਾਲੇ ਕੈਂਡੀਡੇਟਸ ਮੇਲ ਕੈਂਡੀਡੇਟ 72.50 ਅੰਕ ਅਤੇ ਇਸ ਤੋਂ ਵੱਧ ਅੰਕ ਵਾਲੇ ਕੈਂਡੀਡੇਟਸ, ਉਸ ਤੋਂ ਇਲਾਵਾ ESM ਜਰਨਲ 106 ਕੈਟਾਗਰੀ ਕੋਡ ਵਾਲੇ ਮੇਲ ਕੈਂਡੀਡੇਟ 48.75 ਅੰਕ ਅਤੇ ਇਸ ਤੋਂ ਵੱਧ ਅੰਕ ਵਾਲੇ। ਇਸ ਤੋਂ ਇਲਾਵਾ ਦੋਸਤੋ ESM SC MB ਡਿਪੈਂਡੈਂਟ 108 ਕੈਟਾਗਰੀ ਕੋਡ ਵਾਲੇ ਮੇਲ ਕੈਂਡੀਡੇਟ ਜਿਨ੍ਹਾਂ ਦੇ ਅੰਕ 55.75 ਅਤੇ ਇਸ ਤੋਂ ਵੱਧ ਅੰਕ ਵਾਲੇ ਕੈਂਡੀਡੇਟਸ। 7 ਨੰਬਰ ਦੀ ਗੱਲ ਕਰੀਏ ਤਾਂ EWS 118 ਨੰਬਰ ਕੈਟਾਗਰੀ ਕੋਡ ਮੇਲ ਕੈਂਡੀਡੇਟਸ 17.50 ਅੰਕ ਅਤੇ ਇਸ ਤੋਂ ਵੱਧ ਅੰਕ ਵਾਲੇ ਜੋ ਕੈਂਡੀਡੇਟਸ ਹਨ ਉਹਨਾਂ ਲਈ। ਤਾਂ ਦੋਸਤੋ ਇਹ ਸਾਰੇ ਹੀ ਕੈਂਡੀਡੇਟਸ ਵਾਸਤੇ ਆ ਜੋ ਸੇਮ ਟਾਈਮਿੰਗ ਹੈ 18/12/2021 ਡੇਟ ਹੈ 10 ਤੋਂ 11 ਵਜੇ ਤੱਕ ਇਹਨਾਂ ਦਾ ਪੇਪਰ ਹੋਏਗਾ। ਦੋਸਤੋ ਇਹਦੇ ਵਿੱਚ ਸਪੈਸ਼ਲ ਲਿਖਿਆ ਗਿਆ ਦੋਸਤੋ ਪੇਪਰ ਤੋਂ 1 ਘੰਟਾ ਪਹਿਲਾਂ ਯਾਨੀ ਕਿ 9 ਵਜੇ ਤੁਸੀਂ ਗੇਟ ਕਲੋਜ਼ਿੰਗ ਟਾਈਮ ਹੈ, ਇਸ ਤੋਂ ਪਹਿਲਾਂ ਤੁਸੀਂ ਜੋ ਹੈ ਉਸ ਦੇ
ਐਵੈਨਿਊ ਤੇ ਪਹੁੰਚ ਜਾਣਾ ਹੈ। ਇਸ ਤੋਂ ਪਹਿਲਾਂ ਲਓ ਜੀ ਦੋਸਤੋ ਅੱਗੇ ਗੱਲ ਕਰਦੇ ਹਾਂ ਜੂਨੀਅਰ ਡਰਾਫਟਮੈਨ ਆਰਕੀਟੈਕਚਰ ਦੀ। ਤਾਂ ਉਹਦੇ 'ਚ ਦੋਸਤੋ ਸਕਿੱਲ ਟੈਸਟ ਲਈ ਬੁਲਾਏ ਜਾਣ ਵਾਲੇ ਉਮੀਦਵਾਰਾਂ ਦੀ ਜੋ ਲਿਸਟ ਹੈ, ਲਓ ਜੀ ਗੱਲ ਕਰਦੇ ਹਾਂ। ਲਿਖਤੀ ਪ੍ਰੀਖਿਆ ਵਿੱਚ ਘੱਟ ਤੋਂ ਘੱਟ 40% ਨੰਬਰ, ਘੱਟੋ ਘੱਟ 48 ਨੰਬਰ ਜਾਂ ਇਸ ਤੋਂ ਵੱਧ ਅੰਕ ਪ੍ਰਾਪਤ ਕਰਨ ਵਾਲੇ ਸਾਰੇ ਉਮੀਦਵਾਰ ਜੀ, ਜੋ 18/12/2021 ਨੂੰ 10 ਤੋਂ ਲੈ ਕੇ 11 ਵਜੇ ਤੱਕ ਜੋ ਕਿ ਸਕਿੱਲ ਟੈਸਟ ਦੇ ਲਈ ਉੱਥੇ ਉਹਨਾਂ ਨੂੰ ਬੁਲਾਇਆ ਗਿਆ ਹੈ। ਨੈਕਸਟ ਦੇਖਦੇ ਹਾਂ ਦੋਸਤੋ, ਨੈਕਸਟ ਕੀ ਹੈ ਇਹਦੇ ਵਿੱਚ ਜੂਨੀਅਰ ਡਰਾਫਟਮੈਨ ਸਿਵਲ ਕੈਟਾਗਰੀ ਵਾਲੇ। ਲਓ ਜੀ ਦੋਸਤੋ ਇਸ ਅਸਾਮੀ ਲਈ ਉਮੀਦਵਾਰਾਂ ਨੂੰ ਡਰਾਇੰਗ ਸਕਿੱਲ ਟੈਸਟ AutoCAD ਅਨੈਕਸਰ A ਅਨੁਸਾਰ ਬੁਲਾਏ ਜਾਂਦੇ ਹਨ। ਸਕਿੱਲ ਟੈਸਟ ਲਈ ਬੁਲਾਏ ਜਾਣ ਵਾਲੇ ਉਮੀਦਵਾਰਾਂ ਦੀ ਲਿਸਟ, ਟੈਸਟ ਆਫ ਡੇਟ, ਟਾਈਮ ਆਫ ਟੈਸਟ ਨਾਲ ਨੱਥੀ ਅਨੈਕਸਰ A ਵਿੱਚ ਦਰਜ ਸੀਰੀਅਲ ਨੰਬਰ ਅਨੁਸਾਰ। ਲਓ ਜੀ ਦੋਸਤੋ ਲਿਖਤੀ ਪ੍ਰੀਖਿਆ ਵਿੱਚ ਘੱਟ ਤੋਂ ਘੱਟ 40%, ਘੱਟੋ ਘੱਟ 48 ਨੰਬਰ ਜਾਂ ਇਸ ਤੋਂ ਵੱਧ ਅੰਕ ਪ੍ਰਾਪਤ ਕਰਨ ਵਾਲੇ ਸਾਰੇ ਹੀ ਉਮੀਦਵਾਰ। 18/12/2021 ਨੂੰ ਟੈਸਟ ਡੇਟ ਹੈ ਇਹਨਾਂ ਦੀ ਦੋਸਤੋ। 12 ਤੋਂ ਲੈ ਕੇ 1 ਵਜੇ ਦਾ ਟਾਈਮ ਹੈ। ਸੀਰੀਅਲ ਨੰਬਰ ਦੀ ਗੱਲ ਕਰੀਏ ਤਾਂ ਜੋ ਅਨੈਕਸਰ A ਦੇ ਵਿੱਚ ਸੀਰੀਅਲ ਨੰਬਰ ਦੇ ਰੱਖੇ ਹਨ, ਉਹਦੇ 'ਚ ਸੀਰੀਅਲ ਨੰਬਰ 1 ਤੋਂ ਲੈ ਕੇ 130 ਤੱਕ ਜੋ ਕੈਂਡੀਡੇਟਸ ਹਨ ਉਹਨਾਂ ਲਈ ਟਾਈਮਿੰਗ ਹੈ 12 ਵਜੇ ਤੋਂ 1 ਵਜੇ ਤੱਕ। ਦੂਸਰੀ ਗੱਲ ਕਰੀਏ ਤਾਂ 18/12/2021 ਨੂੰ ਹੀ 2 ਵਜੇ ਤੋਂ ਲੈ ਕੇ 3 ਵਜੇ ਤੱਕ ਜੋ ਪੇਪਰ ਹੋਏਗਾ, ਸੀਰੀਅਲ ਨੰਬਰ 131 ਤੋਂ ਲੈ ਕੇ 260 ਤੱਕ। ਤਾਂ ਦੋਸਤੋ ਇਹਨਾਂ ਗੱਲਾਂ ਦਾ ਪੂਰੀ ਤਰ੍ਹਾਂ ਧਿਆਨ ਰੱਖਣਾ, ਵੀਡੀਓ ਨੂੰ ਲਾਸਟ ਤੱਕ ਦੇਖੋ। ਇਸੇ ਕਰਕੇ ਕਹਿੰਦੇ ਹਾਂ ਵੀਡੀਓ ਨੂੰ ਲਾਸਟ ਤੱਕ ਦੇਖੋ ਤਾਂ ਜੋ ਪੂਰੀ ਜਾਣਕਾਰੀ ਤੁਹਾਨੂੰ ਮਿਲ ਸਕੇ। ਅਧੂਰੀ ਜਾਣਕਾਰੀ ਖਤਰਨਾਕ ਹੁੰਦੀ ਹੈ। ਲਓ ਜੀ ਦੋਸਤੋ ਤੀਸਰੀ ਲਿਸਟ ਦੀ ਗੱਲ ਕਰਦੇ ਹਾਂ। 18/12/2021 ਨੂੰ ਹੀ ਸ਼ਾਮ 4 ਵਜੇ ਤੋਂ ਲੈ ਕੇ 5 ਵਜੇ ਤੱਕ ਪੇਪਰ ਹੋਏਗਾ। ਜਿਨ੍ਹਾਂ ਦੋਸਤਾਂ ਦਾ ਸੀਰੀਅਲ ਨੰਬਰ ਅਨੈਕਸਰ A ਦੇ ਵਿੱਚ 261 ਤੋਂ 390 ਤੱਕ ਹੈ, ਉਹਨਾਂ ਦਾ ਜੋ ਹੈ ਸ਼ਾਮ ਨੂੰ 4 ਵਜੇ ਤੋਂ 5 ਵਜੇ ਤੱਕ ਹੋਏਗਾ। ਨੈਕਸਟ ਗੱਲ ਕਰਦੇ ਹਾਂ 19 ਤਰੀਕ ਨੂੰ, 19/12/2021 ਡੇਟ ਚੇਂਜ ਹੋ ਗਈ ਹੈ ਦੋਸਤੋ। ਸਵੇਰ 10 ਵਜੇ ਤੋਂ ਲੈ ਕੇ ਸ਼ਾਮ ਦੁਪਹਿਰ 11 ਵਜੇ ਤੱਕ ਜੋ ਹੈ ਸੀਰੀਅਲ ਨੰਬਰ 391 ਤੋਂ ਲੈ ਕੇ 520 ਤੱਕ ਜੋ ਹੈ ਇਹਨਾਂ ਦਾ ਜੋ ਕੈਂਡੀਡੇਟਸ ਆਉਂਦੇ ਹਨ ਉਹਨਾਂ ਦਾ ਜੋ ਸਕਿੱਲ ਟੈਸਟ ਹੋਏਗਾ। ਨੈਕਸਟ 19 ਤਰੀਕ ਨੂੰ ਹੀ 12 ਵਜੇ ਤੋਂ ਲੈ ਕੇ ਦੁਪਹਿਰ 1 ਵਜੇ ਤੱਕ ਜੋ ਪੇਪਰ ਹੋਏਗਾ। 521 ਸੀਰੀਅਲ ਨੰਬਰ ਤੋਂ ਲੈ ਕੇ 651 ਸੀਰੀਅਲ ਤੱਕ ਦੇ ਜੋ ਕੈਂਡੀਡੇਟਸ ਹਨ ਉਹਨਾਂ ਦਾ ਸਕਿੱਲ ਟੈਸਟ ਲਿਆ ਜਾਏਗਾ। ਇਸ ਤੋਂ ਇਲਾਵਾ ਉਕਤ ਮਿਤੀ ਨੂੰ ਹੋਣ ਵਾਲੇ ਸਕਿੱਲ ਟੈਸਟ ਲਈ ਇੰਸਟਰਕਸ਼ਨਸ ਅਨੈਕਸਰ B ਤੇ ਹੈ। ਲਓ ਜੀ ਦੋਸਤੋ ਡਰਾਇੰਗ ਸਕਿੱਲਸ ਟੈਸਟ AutoCAD ਲਈ ਬੁਲਾਏ ਜਾਣ ਵਾਲੇ ਉਮੀਦਵਾਰ ਦਾ ਐਡਮਿਟ ਕਾਰਡ ਬੋਰਡ ਦੀ ਵੈਬਸਾਈਟ PSSSB.punjab.gov.in ਤੇ ਉਪਲਬਧ ਹੈ। ਇਸ ਲਈ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਉਹ ਡਰਾਇੰਗ ਸਕਿੱਲ ਟੈਸਟ ਲਈ ਆਪਣੀ ਤਿਆਰੀ ਰੱਖਣ ਅਤੇ ਸਮੇਂ-ਸਮੇਂ ਤੇ ਬੋਰਡ ਦੀ ਵੈਬਸਾਈਟ ਨੂੰ ਚੈੱਕ ਕਰਦੇ ਰਹਿਣ। ਤਾਂ ਦੋਸਤੋ ਜੋ ਰੋਲ ਨੰਬਰ ਦੀ ਲਿਸਟ ਹੈ, ਜੋ ਅਗਲੇ ਨੋਟੀਫਿਕੇਸ਼ਨ ਤੁਹਾਨੂੰ ਦੱਸਦੇ ਹਾਂ ਕਿੱਦਾਂ ਤੁਸੀਂ ਚੈੱਕ ਕਰਨੀ ਹੈ। ਇਸ ਦੇ ਨੀਚੇ ਹੀ ਦੋਸਤੋ ਰੋਲ ਨੰਬਰ ਸੀਰੀਅਲ ਵਾਈਜ਼ ਵੀ ਜੋ ਕੈਂਡੀਡੇਟਸ ਦੇ ਸਾਰਿਆਂ ਦੇ ਨਾਮ ਜੋ ਸੀਰੀਅਲ ਵਾਈਜ਼ ਦਿੱਤੇ ਹਨ। 615 ਜੋ ਕੈਂਡੀਡੇਟਸ ਹਨ, 651 ਕੈਂਡੀਡੇਟਸ ਦੀ ਪੂਰੀ ਲਿਸਟ ਜੋ ਦਿੱਤੀ ਗਈ ਹੈ, ਜੋ ਜਿਨ੍ਹਾਂ ਨੂੰ ਜੋ ਟੈਸਟ ਦੇ ਲਈ ਬੁਲਾਇਆ ਗਿਆ ਹੈ। ਉਸ ਤੋਂ ਇਲਾਵਾ ਦੋਸਤੋ ਤੁਹਾਨੂੰ ਉੱਥੇ ਕੰਪਿਊਟਰ ਪ੍ਰੋਵਾਈਡ ਕਰ ਦਿੱਤਾ ਜਾਏਗਾ ਜਿਹਦੇ 'ਚ AutoCAD ਜੋ ਹੈ ਪਹਿਲਾਂ ਤੋਂ ਹੀ ਇੰਸਟਾਲ ਕੀਤਾ ਹੋਏਗਾ ਅਤੇ ਤੁਸੀਂ ਉੱਥੇ ਬਿਨਾਂ ਮੋਬਾਈਲ ਦੇ ਆਪਣਾ ਜੋ ਐਂਟਰੀ ਕਰਨੀ ਹੈ ਅਤੇ ਆਪਣਾ ਜੋ ਟੈਸਟ ਦੇਣਾ ਹੈ। ਲਓ ਜੀ ਦੋਸਤੋ ਦੁਬਾਰਾ ਚੱਲਦੇ ਹਾਂ ਆਫੀਸ਼ੀਅਲ ਵੈਬਸਾਈਟ 'ਤੇ ਉਹਦੇ ਵਿੱਚ ਜੋ ਹੈ ਫਾਈਨਲ ਨੋਟੀਫਿਕੇਸ਼ਨ ਹੈ ਉਹਦੇ ਬਾਰੇ ਗੱਲ ਕਰਦੇ ਹਾਂ ਜਿਹਦੇ 'ਚ ਰੋਲ ਨੰਬਰ ਦੀ ਗੱਲ ਕੀਤੀ ਗਈ ਹੈ। ਲਓ ਜੀ ਦੋਸਤੋ ਆਪਾਂ ਦੁਬਾਰਾ ਆ ਚੁੱਕੇ ਹਾਂ ਆਫੀਸ਼ੀਅਲ ਵੈਬਸਾਈਟ 'ਤੇ। ਹੁਣ ਜੋ ਫਾਈਨਲ ਨੋਟੀਫਿਕੇਸ਼ਨ ਹੈ ਉਸ ਨੂੰ ਓਪਨ ਕਰਦੇ ਹਾਂ। ਲਓ ਜੀ ਦੋਸਤੋ ਇਹਦੇ ਵਿੱਚ ਕੀ ਹੈ ਦੱਸਦੀ ਹੈ। 16/12/2021 ਨੂੰ ਲਿੰਕ ਟੂ ਡਾਊਨਲੋਡ ਐਡਮਿਟ ਕਾਰਡ ਫॉर द ड्राइंग स्किल टेस्ट AutoCAD एग्जाम कैंडिडेट conducted on 18 December 2021 and 19 December 2021 for the post of junior draftsman civil mechanical and architecture। एडवर्टाइजमेंट नंबर 12/2021। लो जी दोस्तों नोटिफिकेशन जो है लिंक है इसको ओपन करते हैं। जल्दी ही लिंक ਨੂੰ मैं क्लिक कर दिता है दोस्तों, जल्दी ही अपने को डाउनलोड हो जाएगा। ਲਓ ਜੀ ਲਿੰਕ ਤੇ ਕਲਿੱਕ ਕਰਦੇ ਹਾਂ, ਆਪਣੇ ਕੋਲ ਜੋ ਹੈ ਇੰਟਰਫੇਸ ਓਪਨ ਹੋ ਚੁੱਕਿਆ ਦੋਸਤੋ। ਲਓ ਜੀ ਦੋਸਤੋ ਇੱਥੇ ਜੋ ਤੁਸੀਂ ਆਪਣਾ ਯੂਜ਼ਰ ਨੇਮ ਫਿਲ ਕਰਨਾ, ਜੋ ਕਿ ਤੁਸੀਂ ਆਪਣਾ ਫਾਰਮ ਫਿਲ ਕਰਨ ਦੇ ਟਾਈਮ ਤੁਹਾਨੂੰ ਯੂਜ਼ਰ ਨੇਮ ਮਿਲਿਆ ਸੀ ਅਤੇ ਪਾਸਵਰਡ ਮਿਲਿਆ ਸੀ, ਇਹਦੇ 'ਚ ਫਿਲ ਕਰਕੇ ਉਸ ਤੋਂ ਬਾਅਦ ਦੋਸਤੋ ਇੱਥੇ ਤੁਸੀਂ ਕੈਪਚਾ ਕੋਡ ਫਿਲ ਕਰਨਾ ਜੋ ਕਿ ਤੁਹਾਨੂੰ ਉੱਪਰ ਦਿਖਾਇਆ ਗਿਆ। ਇਹ ਵਾਲਾ ਕੈਪਚਾ ਕੋਡ ਇੱਥੇ ਫਿਲ ਕਰਕੇ ਤੇ ਲੌਗਇਨ ਤੇ ਤੁਸੀਂ ਕਰ ਦੇਣਾ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਡਾਇਰੈਕਟ ਜੋ ਹੈ ਤੁਹਾਡਾ ਰੋਲ ਨੰਬਰ ਓਪਨ ਹੋ ਜਾਏਗਾ ਜਿਹਦੇ ਵਿੱਚ ਤੁਹਾਨੂੰ ਡਾਊਨਲੋਡ ਦੀ ਵੀ ਜੋ ਕਿ ਹੈ ਲਿੰਕ ਦਿੱਤਾ ਆਪਸ਼ਨ ਦਿੱਤੀ ਹੋਏਗੀ। ਡਾਊਨਲੋਡ ਤੇ ਕਲਿੱਕ ਕਰਕੇ ਤੁਸੀਂ ਆਪਣਾ ਐਡਮਿਟ ਕਾਰਡ ਜੋ ਹੈ ਡਾਊਨਲੋਡ ਕਰ ਲੈਣਾ ਅਤੇ ਨਿਰਧਾਰਿਤ ਸਮੇਂ ਤੇ ਆਪਣੇ ਐਵੈਨਿਊ ਤੇ ਪਹੁੰਚ ਕੇ ਜੋ ਸਕਿੱਲ ਟੈਸਟ ਦੇਣਾ ਹੈ। ਉਮੀਦ ਹੈ ਦੋਸਤੋ ਵੀਡੀਓ ਤੁਹਾਡੇ ਲਈ ਕਾਫੀ ਲਾਭਦਾਇਕ ਰਿਹਾ ਹੋਵੇਗਾ। ਵੀਡੀਓ ਅੱਛਾ ਲੱਗਿਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਜਾਂਦੇ ਸਬਸਕ੍ਰਾਈਬ ਕਰ ਦੇਣਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਵੀਡੀਓ ਤੁਹਾਡੇ ਲਈ ਕਿੰਨਾ ਲਾਭਦਾਇਕ ਰਿਹਾ। ਅੱਜ ਦੇ ਵੀਡੀਓ ਦੋਸਤੋ ਇੰਨਾ ਹੀ, ਮਿਲਦੇ ਹਾਂ ਅਗਲੇ ਵੀਡੀਓ 'ਚ। ਬਾਏ ਬਾਏ, ਗੁੱਡ ਲੱਕ, ਜੈ ਹਿੰਦ ਦੋਸਤੋ।